परमेश्वर पिता आपका लख लख शुक्र करते हैं इस मौके का, इस घड़ी का जो आपने बख्शिया इस ताकि असी बाइबल स्टडी कर सकी, इस विच आपके बचनों विचों कुछ सीख सकीए। ये अज की सारी मीटिंग आपके हाथ विच दिंदे हां, पवित्र आत्मा जी आपनू जीआं आखदे हां, आपनू सदा दिंदे हां, साडे विचकार आओ, साडे नाल गल करो, पवित्र आत्मा जी सानू होर समझाओ, शब्द दी गहराइयां विच लैके जाओ, आपके सेवक इकबाल जी द्वारा आप बोलो, सानू इस पासे होर मजबूत करो, इन्हां द्वारा ये सारी बाइबल स्टडी, ये बुक ऑफ रेवलेशन असीं जो शुरू किया है इस समय, आपनू सानू होर इस दी गहराई तक लैके जाओ, ये सब कुछ आपके हत्थां विच दिंदे हां, और आपनू सानू ये विश्वास साडा होर इस पासे लाओ ताकि असीं होर आपके राज दे लई आप तुर सकीए। फसल पक्की हुई है ते आपनू कामियां दी लोड़ है, होर कामे फसल हार्वेस्ट करन दे वास्ते भेजो, सानू इस पासे लाओ ताकि आपदा राज छेती इत्थे आ सके, आपदी इच्छा मुताबक ये सारा कुछ मंगदे हां, आपदे कलौते पुत्र यीशु मसीह दे नाम विच मंगदे हां, आमीन। आमीन। आपां पिछली बाइबल स्टडी दे विच लेले दी शादी या लैम दी शादी दे मुतल्लिक आपां बड़ा डिटेल च वेख लिया सी, जिहदा रेफरेंस सीगा कि प्रकाश दी पोथी मुकाशवा ओहदे पार्ट 19 यानी 19 पार्ट ते ओहदी 6 तो 10 च वेख लिया सी। ते अज असी होर चंद एक जरूरी टॉपिक हैगे ने, उहनां ते भी अज प्रभु दे वचन दे मुताबिक गौर करांगे कि आपां जिंज पढ़ांगे रेवलेशन मुकाशवा प्रकाश दी पोथी 19 दी 11 दे 21 दे विच आपां एक चीज वेखांगे कि इत्थे कुछ चीज़ां नूं असी टच करांगे। सो 11वीं वर्स वेखो इत्थे की लिखिया हैगा, प्रकाश दी पोथी 19 दी 11। हाँ जी, बुक ऑफ रेवलेशन चैप्टर 19 वर्स 11। आई सा हैवन स्टैंडिंग ओपन एंड देयर बिफोर मी वाज ए वाइट हॉर्स हूज राइडर इज कॉल्ड फेथफुल एंड ट्रू विद जस्टिस ही जजेस एंड मेक्स वॉर। वाओ जी, नुकरा घोड़ा है अते उदा सवार वफादार अते सच्चा सदौंदा अते ओ धर्म नाल न्यों दा युद्ध करता है। लो जी, एक जदों आपां प्रकाश की पोथी दे विच आपां मुकाशवे दे विच रेवलेशन दे विच पंजवें चैप्टर जैसा वेख्या सी कि कुछ एक बुक हैगी है जिन्हों प्रभु यीशु मसीह सत सीलां सूलां खोलण दे ने ना, ते पहली सील उदों जदों खुली सी ना प्रकाश की पोथी 6वें पार्ट विच, पहली ते दूसरी दे विच, ते उत्थे खुलदिआं ही असां फिर वेख्या सी एक जवान एक घोड़ सवार चिट्टे घोड़े दे विच, पर ओहदे हाथ च की सी कमान सीगा तीर कमान, ते आपां इह वी वेख लिया सी कि ओह एंटी क्राइस्ट सीगा। हुण इत्थे जिहड़ा एक फिर एक चिट्टे घोड़े ते एक सवार सानू नजर आ रहा है, ते ओहदे विच एक ताज हैगा सी ओहनूं दित्ता, ते ओह मतलब कॉनकर फतह कर रहा सीगा है ना, जितदा जा रहा सी ते होर जितूगा, ओह सी एंटी क्राइस्ट। इत्थे हुण इह जिहड़ा हैगा ना 11वीं वर्स दे विच, इत्थे हुण प्रभु यीशु आ गया, पर इहदे इहदे मूंह विचों ना अगर 15वीं वर्स आपां वेख लईए ते मूंह विचों एक तलवार निकलदी है, मतलब तलवार निकलदी है, ओह ओहदे नाल इह करदा है ना, ते ओहदे हत्थ च फिर लोहे दा सोटा वी हैगा, ते इह हुण प्रभु यीशु है। ਆਪਾਂ ਇੱਥੇ ਬੜੀ ਤਿਆਦ ਕਰਨੀ ਹੈ, ਉੱਥੇ ਜਿੰਝ ਅਸੀਂ ਵੇਖਿਆ ਸੀ ਕਿ ਉੱਥੇ ਲੋਕ ਪ੍ਰੀਚ ਕਰ ਬੈਠੇ, ਉਹ ਯਸੂ ਹੈ, ਘੋੜਾ ਚਿੱਟਾ ਹੀ ਹੈ, ਲੇਕਿਨ ਇਹਦੇ ਵਿੱਚ ਪਹਿਲੀ ਵਰਸ ਵਿੱਚ ਅਸੀਂ ਵੇਖ ਲਿਆ ਕਿ ਕਿੱਦਾਂ ਹੈ ਨਾ। ਸੋ ਫਿਰ ਆਇਤ 12 ਦੇ ਵਿੱਚ ਸਾਨੂੰ ਸਾਫ਼ ਪਤਾ ਲੱਗ ਜਾਂਦਾ ਜਿਵੇਂ ਕਿ ਅਸੀਂ ਪ੍ਰਕਾਸ਼ ਦੀ ਪੋਥੀ ਮੁਕਾਸ਼ਵਾ ਰੈਵਲੇਸ਼ਨ ਪਹਿਲੇ ਦੀ 11 ਤੋਂ ਗਾਂਹ ਜਿਹੜੀ ਪ੍ਰਭੂ ਯਸੂ ਮਸੀਹ ਦੀ
ਜਿਹੜੀ ਡਿਸਕ੍ਰਿਪਸ਼ਨ ਹੈਗੀ ਹੈ ਨਾ ਉਹਦੇ 'ਚ ਵਹਿੰਦੇ ਸਾਂ ਕਿ ਉਹਦੀਆਂ ਅੱਖਾਂ ਕੀ ਨੇ ਅੱਗ ਦੀਆਂ ਲਾਟਾਂ ਵਰਗੀਆਂ ਨੇ ਹੈ ਨਾ ਅਤੇ ਇੱਥੇ ਹੁਣ 12ਵੀਂ ਆਇਤ ਵਿੱਚ ਵੇਖੋ ਆਪਾਂ ਦੇਖ ਰਹੇ ਹਾਂ ਇੱਥੇ ਹੁਣ ਥੋੜ੍ਹਾ ਜਿਹਾ ਇਹ ਟੱਚ ਕਰ ਰਹੇ ਸਾਂ ਕਿ ਇੱਥੇ ਚਿੱਟਾ ਜਿਹੜਾ ਘੋੜੇ ਉੱਤੇ ਸਵਾਰ ਹੈ ਉਹ ਕੌਣ ਹੈਗਾ ਉਹਦੀ ਥੋੜ੍ਹਾ ਜਿਹਾ ਟੱਚ ਕਰਕੇ ਫਿਰ ਆਪਾਂ ਅੱਗੇ ਨਿਕਲ ਚੱਲਾਂਗੇ ਠੀਕ ਹੈ ਜੀ ਕਿਹੜਾ ਪੜ੍ਹਨਾ ਜੀ ਆਇਤ 12 ਵੇਖ ਛੱਡੋ ਓਕੇ ਜੀ ਜੀ ਬੁੱਕ ਆਫ ਰੈਵਲੇਸ਼ਨ ਚੈਪਟਰ 19 ਵਰਸ 12 ਹਿਜ਼ ਆਈਜ਼ ਵਰ ਲਾਈਕ ਬਲੇਜ਼ਿੰਗ ਫਾਇਰ ਐਂਡ ਹਿਜ਼ ਹੈਡ ਆਰ ਮੈਨੀ ਕਰੋਨਸ ਹੀ ਹਿਮਸੈਲਫ ਨੋਜ਼ ਹਾਂਜੀ 19 ਦੀ 12 ਇਹ ਕਹਿੰਦੀ ਹੈ ਕਿ ਪ੍ਰਕਾਸ਼ ਦੀ ਪੋਤੀ 19 ਦੀ 12 ਇਹ ਕਹਿੰਦੀ ਆ ਉਹਦੀਆਂ ਅੱਖੀਆਂ ਅੱਗ ਦੀ ਲਾਟ ਹਨ ਅਤੇ ਉਹਦੇ ਸਿਰ ਉੱਤੇ ਬਹੁਤ ਸਾਰੇ ਮੁਕਟ ਹਨ ਅਤੇ ਉਹ ਇੱਕ ਉਹਦਾ ਇੱਕ ਨਾਮ ਲਿਖਿਆ ਹੋਇਆ ਹੈ ਜਿਹਨੂੰ ਉਹਦੇ ਬਿਨਾਂ ਹੋਰ ਕ
ਤੇ ਉਹਨਾਂ ਦੀ ਇੱਕ ਪਛਾਣ ਇਹ ਵੀ ਹੈ ਕਿ ਉਹਦੀਆਂ ਜਿੰਝ ਚੈਪਟਰ 1 ਦੇ ਵਿੱਚ ਅਸਾਂ ਵੇਖਿਆ ਸੀਗਾ ਕਿ ਉਹਨਾਂ ਦੀਆਂ ਅੱਖਾਂ ਜਿਹੜੀਆਂ ਨੇ ਅੱਗ ਦੀਆਂ ਲਾਟਾਂ ਵਰਗੀਆਂ ਅਤੇ ਇੱਥੇ ਵੀ ਉਹ ਦੱਸ ਰਿਹਾ ਇਹੋ ਹੀ ਜੇ ਛੋਲੇ ਅੱਖ ਦੀਆਂ ਅੱਗ ਦੀਆਂ ਲਾਟਾਂ ਤੋਂ ਮਰਾਦ ਇਹ ਵੇ ਕਿ ਉਹਦੇ ਕੋਲੋਂ ਕੋਈ ਸ਼ਾਇਦ ਲੁੱਕ ਨਹੀਂ ਸਕਦੀ ਛੁੱਪ ਨਹੀਂ ਸਕਦੀ ਹੈਂ ਛੁਪਾਈ ਨਹੀਂ ਜਾ ਸਕਦੀ ਸਭ ਕੁਝ ਐਨ ਜੋ ਵੇਖ ਲੈਂਦਾ ਹੈ ਨਾ ਅਤੇ ਉਹਦਾ ਨਾਂ ਜਿਹੜਾ ਹੈਗਾ ਉਹ ਬਹੁਤ ਉੱਥੇ ਐਂਟੀ ਕ੍ਰਾਈਸਟ ਨੂੰ ਪ੍ਰਕਾਸ਼ ਦੀ ਪੋਥੀ 6 ਦੀ 1 ਅਤੇ 2 ਦੇ ਵਿੱਚ ਆਪਾਂ ਵੇਖਿਆ ਇੱਕ ਤਾਜ ਦਿੱਤਾ ਗਿਆ ਐਂਟੀ ਕ੍ਰਾਈਸਟ ਨੂੰ ਅਤੇ ਇੱਥੇ ਤਾਂ ਤਾਜ ਹੀ ਤਾਜ ਜੇ ਅਤੇ ਉਹਨਾਂ ਉੱਤੇ ਕੁਛ ਲਿਖਿਆ ਹੈ ਉਹ ਹੁਣ ਪੜ੍ਹ ਨਹੀਂ ਸਕਦਾ ਕੋਈ ਇਹ ਸਿਰਫ ਉਹਨੂੰ ਲੇਲੇ ਨੂੰ ਪਤਾ ਹੈ ਕਿ ਉਹਦਾ ਕੀ ਨਾਂ ਹੈ ਅਤੇ ਉਹ ਭੇਤ ਕੀ ਹੈ ਕਿਉਂਕਿ ਵਰਨਾ ਉਹਦੀ ਵੀ ਸ਼ੈਤਾਨ ਨਕਲ ਕਰ ਸਕਦਾ ਹੈਗਾ ਕਈ ਚੀਜ਼ਾਂ ਰੱਬ ਨੇ ਛੁਪਾਈਆਂ ਹੁੰਦੀਆਂ ਨੇ ਉਹ ਜਿਹਾ ਮੂਸਾ ਨੂੰ ਦਫਨਾਉਣ ਲੱਗਾ ਨਾ ਅਤੇ ਉਹ ਵਿਵਸਥਾ ਸਾਰ ਦੇ ਵਿੱਚ 24 'ਚ ਉੱਥੇ ਉਹਨੇ ਲਿਖਿਆ ਬੈਤੇ ਫਾਊਰ ਦੀ ਵਾਦੀ 'ਚ ਇਹੋ ਜਿਹੀ ਜਗ੍ਹਾ ਉਹਨੇ ਉਹਨੂੰ ਬਰੀ ਕੀਤਾ ਕੋਈ ਨਹੀਂ ਜਾਣਦਾ ਸ਼ੈਤਾਨ ਵੀ ਨਹੀਂ ਜਾਣਦਾ ਸੋ ਇਹ ਇੱਕ ਹੈਗਾ ਅਤੇ ਉਹਦਾ ਜਿਹੜਾ ਹੈ ਨਾਂ ਉਹਨੂੰ ਹੀ ਪਤਾ ਹੈਗਾ ਹੈ ਨਾ ਜੀ ਫਿਰ ਇੰਜ 13 'ਚ ਵੀ ਥੋੜ੍ਹਾ ਜਿਹਾ ਪ੍ਰਭੂ ਯਸੂ ਦੇ ਮੁਤਲਕ ਇਸ ਲਈ ਕਰ ਰਹੇ ਹਾਂ ਤਾਂ ਕਿ ਅਸੀਂ ਦੋਵਾਂ ਨੂੰ ਦੋ ਚਿੱਟੇ ਘੋੜ ਸਵਾਰਾਂ ਨੂੰ ਮਿਕਸ ਨਾ ਕਰ ਜਾਈਏ ਤੁਸੀਂ ਕਿਹਾ ਸੀ ਬੁੱਕ ਆਫ ਰੈਵਲੇਸ਼ਨ ਚੈਪਟਰ 1 ਦੇ ਵਿੱਚ ਵਰਸ ਦੇ ਵਿੱਚ ਪਹਿਲਾਂ ਇਹਦੇ ਬਾਰੇ ਚੀਜ਼ ਬਾਰੇ ਪ੍ਰਭੂ ਯਸੂ ਮਸੀਹ ਦੀ ਡਿਸਕ੍ਰਿਪਸ਼ਨ ਨਹੀਂ ਸੀ ਜਦੋਂ ਇਹ ਅਸੀਂ ਕਿਹੜੇ ਵਰਸ ਵਿੱਚ ਹੈ ਜੀ ਇਹ ਅੱਗੇ ਤੁਸੀਂ 11 ਤੋਂ ਗਾਂਹ ਜਿਹੜੀ ਹੈ ਨਾ ਸਾਰੀ ਡਿਸਕ੍ਰਿਪਸ਼ਨ ਹੈ ਅਤੇ ਇਹ ਜਿਹੜੀ ਹੈ ਇਹਦੇ ਵਿੱਚ ਤੁਸੀਂ ਵਰਸ ਤੁਹਾਨੂੰ ਚਾਹੀਦੀ ਹੈਗੀ ਹੈ ਹਾਂਜੀ ਇਹ ਲਿਖਿਆ ਜੀ ਇਹ ਪ੍ਰਕਾਸ਼ ਦੀ ਪੋਥੀ ਕੱਢ ਲਓ ਹਾਂਜੀ ਅੱਛਾ ਉਹਦੀ ਚੈਪਟਰ 1 ਅਤੇ 14 ਇਹ ਪੜ੍ਹ ਛੱਡੋ ਓਕੇ 14 ਹਾਂਜੀ ਹਾਂਜੀ His head and hair were white like wool, as white as snow, and his eyes were like blazing fire. ਇਹ ਆਪਾਂ ਉੱਥੇ ਵੀ ਦੇਖ ਲਿਆ ਸੀ ਤੇ ਫਿਰ ਹੁਣ ਇੱਥੇ ਇੱਕ ਹੁਣ ਉਹ ਹੀ ਪ੍ਰਭੂ ਯਸੂ ਮਸੀਹ ਜਿਹੜਾ ਕਿ ਬੜਾ ਹੀ ਅਧੀਨ ਸੀ ਯਸਾਇਆ 53 ਦੇ ਵਿੱਚ ਹੈ ਜਿੰਝ ਲੇਲਾ ਆਪਣੇ ਵਾਲ ਕੁਤਰਨੇ ਵਾਲਿਆਂ ਅੱਗੇ ਬੇਜ਼ੁਬਾਨ ਹੈਗਾ ਹੈ ਨਾ ਹੁਣ ਇੱਥੇ ਜਿਹੜਾ ਨਾ ਉਹਦਾ ਰੂਪ ਜਿੰਝ ਆਪਾਂ ਕਿਹਾ ਸੀ ਕਿ ਉਹਦਾ ਆਪਾਂ ਇੱਕ ਹੀ ਰੂਪ ਪ੍ਰੀਚ ਕਰ ਦਿੰਦੇ ਹਾਂ ਬੜਾ ਦਿਆਲੂ ਕਿਰਪਾਲੂ ਹੈਗਾ ਹੁਣ ਟਾਈਮ ਆ ਗਿਆ ਕਿ ਇੱਥੇ ਕੁਛ ਉਹ ਆਏ 13 ਦੇ ਵਿੱਚ ਪੜ੍ਹੋ ਅਤੇ ਉਹਨੇ ਕੁਛ ਡਰੈਸ ਪਾ ਲਿਆ ਕੁਝ ਇੱਕ ਰੋਬ ਜਿਹਾ ਪਾ ਲਿਆ ਉੱਤੇ ਮਤਲਬ ਵਰਦੀ ਉਹਨੇ ਚੇਂਜ ਕਰ ਲਈ ਹੈ ਲੱਗਾ ਕੁਛ ਕਰਨ ਲੱਗ ਰਿਹਾ ਹੈ ਜੀ ਭਾਜੀ ਜਦੋਂ ਜਦੋਂ ਵਰਦੀ ਚੇਂਜ ਹੋ ਜਾਏ ਤੇ ਸਮਝੋ ਬਈ ਡਿਊਟੀ ਤੇ ਆ ਗਿਆ ਜੇ ਅਸਾਂ ਵੇਖਿਆ ਸੀ ਕਿ ਹਥਿਆਸ ਨੂੰ ਵੀ ਜਿਸ ਤਰ੍ਹਾਂ ਹਿਸਟਰੀ ਨੂੰ ਵੀ ਪ੍ਰਭੂ ਕੰਟਰੋਲ ਕਰਦਾ ਹੈ ਲੇਕਿਨ ਉਹ ਵਿੱਚ ਛੱਡ ਦਿੰਦਾ ਚਲੋ ਤੁਸੀਂ ਘੁੰਮਤ ਕਰੋ ਲੇਕਿਨ ਇੱਥੇ ਹੁਣ ਡੈਵਲ ਦੇ ਸਵਾਲਾਂ ਦੇ ਜਵਾਬ ਲਈ ਆ ਗਿਆ ਹੁਣ ਇਹਦੇ ਹੱਥ 'ਚ ਲੋਹੇ ਦਾ ਸੋਟਾ ਵੀ ਹੈਗਾ ਹੈ ਜੀ ਮੂੰਹ ਤੋਂ ਤਲਵਾਰ ਵੀ ਨਿਕਲਦੀ ਹੈ ਵਚਨ ਹੈ ਨਾ ਸੋ ਇੱਥੇ ਨਾ ਹੁਣ 13 ਆਇਤ ਵੇਖ ਲਓ ਕਿ ਉਹਨੇ ਕੁਝ ਨਾ ਕੁਝ ਰੋਬ ਜਿਹਾ ਪਾਇਆ ਕੁਝ ਚੋਗਾ ਜਿਹਾ ਪਾ ਲਿਆ ਉਹਨੇ ਭਾਈ ਜੀ ਹਾਂ ਇਹ ਜਾਈਏ ਨਾ ਮੀਟ ਦੀਆਂ ਦੁਕਾਨਾਂ 'ਤੇ ਉਹ ਵੀ ਪਾ ਲੈਂਦੇ ਨੇ ਕਿ ਕੋਈ ਚਿੱਟਾ ਨਾ ਬਣ ਤੇ ਕੰਮ ਇਹੋ ਜਿਹਾ ਖਤਰਨਾਕ ਲੱਗ ਰਿਹਾ ਜਿਹੜਾ ਕੁਝ ਕਰਨ ਲੱਗ ਗਿਆ ਸਹੀ ਗੱਲ ਹੈ ਜੀ ਹੈ ਜੀ
Book of Revelation chapter 19 verse 13. He is dressed in a robe dipped in blood. And his name is in the and his name is the word of God. Matlab koi unne robe unne choga ya operation room wala dress pa liya. Haan ji. Haan ji prakash di pothi 19 da 13 e kehnda hega ate oh ek bastar lahu naal chhidkya hoya pehne hoye ate oda naam parmeshwar da shabd akhaunda hai. Amen. लो जी ये हुण हौले हौले सानू समझ लग रही है कि कुछ कार्रवाई होर होण दी तैयारी शुरू हैगी है ते आज 14 दे विच की होया जी कि स्वर्गां दीआं फौजां जिहड़ीआं ने ना हां ओ सफेद घोड़िआं उत्ते आपां सवार हो के ते सफेद वस्त्र उहनां ने साफ महीन कतानी आले जड़े हैगे ना हैं लेलन जो भी एदी है ओ पहने होए हुण लेला अगे अगे ते पिछे पिछे ओदी फौज कौन कलीसिया हाय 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 मतलब है हुण इत्थे साडा भी कुछ हुण ए नहीं जे बड़े अधीन होणा इत्थे आपां भी कुछ है ना हुण गुरु होरी अगे लगे दे ने ते चेलिआं ने ते फिर फॉलो करना ही हैगा हां जी ए जरा देख लो इहनूं हां जी Book of Revelation chapter 19 verse 14. The armies of heaven were following him, riding on white horses and dressed in fine linen, white and clean. ਹਾਂਜੀ ਪ੍ਰਕਾਸ਼ ਦੀ ਪੋਥੀ 19 ਦੀ 14 ਇਹ ਕਹਿੰਦੀ ਹੈਗੀ ਹੈ ਅਤੇ ਜਿਹੜੀਆਂ ਫੌਜਾਂ ਸਵਰਗ ਵਿੱਚ ਹਨ ਉਹ ਚਿੱਟੇ ਅਤੇ ਸਾਫ ਕਤਾਨੀ ਕੱਪੜੇ ਪਹਿਨੇ ਨੁਕਰਿਆਂ ਘੋੜਿਆਂ ਉੱਤੇ ਉਹਦੇ ਮਗਰ ਮਗਰ ਆਉਂਦੀਆਂ ਹਨ ਹਾਲੇਲੂਇਆ ਹਾਲੇਲੂਇਆ ਦੇਖੋ ਨਾ ਉਹ ਪ੍ਰਭੂ ਯਿਸੂ ਮਸੀਹ ਉਹਦੇ ਨਾਲ ਉਹਦਾ ਉਹਦੀ ਦੁਲਹਨ ਤੇ ਨਾਲ ਉਹ ਦੂਤ ਵੀ ਆਣਗੇ ਤੇ ਇਹ ਜਿਹੜੀਆਂ ਨੇ ਇਸ ਲਈ ਕਹੀਦਾ ਹੈ ਕਿ ਜਿਹੜਾ ਇੱਕ ਬਲੀਵਰ ਹੈਗਾ ਨਾ ਇੱਕ ਧਰਮੀ ਜਿਹੜਾ ਹੈ ਨਾ ਉਹ ਯਿਸੂ ਦਾ ਸਿਪਾਹੀ ਹੈ ਤੇ ਇੱਕ ਚਰਚ ਜਿਹੜਾ ਹੈਗਾ ਉਹ ਪਿਤਾ ਦੀ ਫੌਜ ਹੈ ਨਾ ਆਪਾਂ ਜੰਗ ਜੇ ਕਰਨੀ ਹੈ ਆਪਾਂ ਜੰਗ ਕਰਨਾ ਸਾਡੇ ਰੂਹਾਨੀ ਜੰਗ ਤੇ ਇਹ ਵੇਖ ਕੇ ਹੁਣ ਨਜ਼ਾਰੇ ਜ਼ਰਾ ਜ਼ਿਹਨ ਵਿੱਚ ਖਿੱਚਦੇ ਜਾਓ ਕਿ ਕੀ ਹੋ ਰਿਹਾ ਤੇ ਆਇਤ 15 ਪੜ੍ਹੋ ਨਾ ਫਿਰ ਹੁਣ ਇਹ ਸਾਰੀ ਤਿਆਰੀ ਇਹ ਸਮਝ ਲਓ ਕਿ ਹੁਣ ਧਰਤੀ 'ਤੇ ਇਹ ਉਸ ਪੀਰੀਅਡ 'ਚ ਆਪਾਂ ਜਦੋਂ ਲੇਲੇ ਦਾ ਵਿਆਹ ਹੋ ਗਿਆ ਜਿੰਝ ਆਪਾਂ ਵੇਖਿਆ ਸੀ ਕਿ ਹੁਣ ਉਹਨੇ ਰੁਖਸਤੀ ਵੀ ਕਰ ਲਈ ਆ ਗਈ ਦੁਲਹਨ ਹੁਣ ਜਨਾਬ ਇਹ ਹੁਣ ਥਲਾਂ ਅਸਮਾਨਾਂ ਤੋਂ ਥੱਲੇ ਲੈਂਡ ਕਰਨੇ ਦੀ ਗੱਲ ਹੋ ਰਹੀ ਹੈ ਜਿੰਝ ਅਸੀਂ ਵੇਖਿਆ ਸੀ ਕਿ ਪ੍ਰਭੂ ਯਿਸੂ ਮਸੀਹ ਦੀ ਸੈਕਿੰਡ ਕਮਿੰਗ ਜਿਹਨੂੰ ਕਹੀਦਾ ਬਈ ਦੂਸਰੀ ਆਮਦ ਪਹਿਲੀ ਤਾਂ ਹੋ ਗਈ ਜਦੋਂ ਉਹ ਦੇਹ ਧਾਰ ਕੇ ਆ ਗਏ ਅਤੇ ਦੂਸਰੀ ਕਿ ਜਦੋਂ ਆਮਦ ਦੇ ਦੋ ਈਵੈਂਟਸ ਨੇ ਹਾਂ ਇਹ ਵੇਖ ਲਿਆ ਸੀ ਕਿ ਪਹਿਲੇ ਉਹ ਆਏਗਾ ਪਹਿਲਾਂ ਦਸਲ ਨਿੱਕੀਓ 4 ਦੀ 13 ਤੋਂ ਲੈ ਕੇ 18 ਤੱਕ ਭਾਈ ਉਹ ਕਿੱਥੇ ਆਏਗਾ ਬਦਲਾਂ ਤੱਕ ਆਏਗਾ ਅਤੇ ਕਲੀਸੀਆ ਦਾ ਉਹ ਹਿੱਸਾ ਜਿਹੜਾ ਤਿਆਰ ਹੈ ਜਾਂ ਜਿਹੜੇ ਪਹਿਲੇ ਮਰ ਗਏ ਨੇ ਉਹ ਪਹਿਲੇ ਜੀ ਉੱਠਣਗੇ ਫਿਰ ਕਹਿੰਦਾ ਭਾਈ ਉਹ ਮੈਂ ਤੁਹਾਨੂੰ ਭੇਜਦੀਆਂ ਗੱਲਾਂ ਦੱਸਣਾ ਚਾਹੁੰਦਾ ਹੋਰਾਂ ਦੀ ਤਰ੍ਹਾਂ ਜਿੰਝ ਹੋਰ ਜਿਹੜੇ ਨੇ ਨਾ ਉਹਨਾਂ ਨੂੰ ਵੀ ਪਤਾ ਮਰ ਗਏ ਖੱਬ ਖੁਰੇ ਕਿੱਥੇ ਜਾਣਾ ਕਹਿੰਦਾ ਇਹ ਨਾ ਵਾਕਫ ਨਾ ਰਹੋ ਅਤੇ ਇਹ ਸਾਰੀ ਸਟੋਰੀ ਦੱਸਦਾ ਅਤੇ 17ਵੀਂ ਆਇਤ ਦੇ ਵਿੱਚ ਉਹ ਕਹਿੰਦਾ ਹੈ ਕਿ ਇਹ ਵੇਖ ਕੇ ਉਹ ਪਹਿਲੇ ਮਰ ਗਏ ਨੇ ਉਹ ਜੀ ਉੱਠਣਗੇ ਫਿਰ ਅਸੀਂ ਉਹ ਫਿਰ ਉਹ ਜੀ ਉੱਠਣਗੇ ਅਤੇ ਫਿਰ ਅਸੀਂ ਉਹਨਾਂ ਦੇ ਨਾਲ ਉਹਨਾਂ ਤੋਂ ਗਾਂਹ ਨਹੀਂ ਜਾਵਾਂਗੇ ਫਿਰ ਅਸੀਂ ਬਦਲ ਜਾਵਾਂਗੇ ਠੀਕ ਹੈ ਸੋ ਬਦਲਾਂ 'ਤੇ ਉਹਦਾ ਅਤੇ ਇਹ ਜੇ ਉਹਦੀ ਸੈਕਿੰਡ ਕਮਿੰਗ ਦਾ ਇੱਕ ਈਵੈਂਟ ਉਹ ਯਾਨੀ ਕਲੀਸਿਆ ਚੁੱਕੀ ਜਾਏਗੀ ਫਿਰ ਆਪਾਂ ਵੇਖ ਲਿਆ ਸੀ ਐਂਟੀ ਕ੍ਰਾਈਸਟ ਆ ਜਾਊਗਾ ਅਤੇ ਉਹਨੂੰ ਤਕਰੀਬਨ 7 ਸਾਲ ਮਿਲ ਜਾਣਗੇ ਇਹ ਹੁਣ 7 ਸਾਲ ਦੇ ਵਿੱਚ ਅਸੀਂ ਇਹ ਵੀ ਵੇਖਿਆ ਸੀ ਕਿ ਕੁਝ ਦਿਨ ਘਟਾਏ ਜਾਣਗੇ ਭਈ ਵਰਨਾ ਤਾਂ ਯਹੂਦੀ ਕੌਮ ਦਾ ਤਾਂ ਨਹੀਂ ਬਚ ਸਕਦੇ ਅਤੇ ਜਿੰਨੇ ਮਹੀਨੇ ਚਲੋ 7 ਸਾਲ ਤਕਰੀਬਨ 7 ਸਾਲ ਦੇ ਐਂਡ 'ਤੇ ਹੁਣ ਪਹੁੰਚ ਗਏ ਇੱਥੇ
ਹੁਣ ਉਹਦੀ ਜ਼ਾਹਿਰਾ ਆਮਦ ਹੋਣੀ ਹੈ, ਯਾਨੀ ਫਿਜ਼ੀਕਲੀ ਲੈਂਡਿੰਗ ਹੋਣੀ ਹੈ, ਮਤਲਬ ਹੈ ਜੀ ਯੱਸੂ ਉਹਦੇ ਨਾਲ ਉਹਦਾ ਬਦਨ ਉਹਦਾ ਦੁਲਨ ਚਰਚ ਅਤੇ ਨਾਲ ਆਉਣਗੇ ਦੂਤ ਪੂਰੇ, ਇਹ ਹੁਣ ਲੈਂਡਿੰਗ ਸ਼ੁਰੂ ਹੋ ਰਹੀ ਹੈ, ਠੀਕ ਹੈ। ਅਤੇ 15 ਅੱਜ ਦੇ ਵਿੱਚ ਵੇਖੋ ਇਹ ਕੀ ਹੈ, ਇਹ ਕੋਈ ਭਵਿੱਖਬਾਣੀਆਂ ਨੇ ਜਿਹੜੀਆਂ ਇਹ ਬਹੁਤ ਪਹਿਲੇ ਯਸਾਇਆ ਕੋਲੋਂ ਵੀ ਕਰਾ ਦਿੱਤੀਆਂ ਨੇ। ਜੀ ਜੀ, ਇਹ ਵੇਖੋ 15 ਅੱਜ ਜ਼ਰਾ ਵੇਖੋ ਕੀ ਹੈ। Book of Revelation, chapter 19, verse 15. Out of his mouth comes a sharp sword with which to strike down the nations. He will rule them with an iron scepter that treads the winepress of the fury of the wrath of God Almighty. ਪ੍ਰਕਾਸ਼ ਦੀ ਪੋਥੀ 19:15 ਇਹ ਕਹਿੰਦੀ ਹੈਗੀ ਆ, ਅਤੇ ਉਹਦੇ ਮੂੰਹ ਵਿੱਚੋਂ ਇੱਕ ਤਿੱਖੀ ਤਲਵਾਰ ਨਿਕਲਦੀ ਹੈ ਭਈ ਉਸ ਨਾਲ ਉਹ ਕੌਮਾਂ ਨੂੰ ਮਾਰੇ ਅਤੇ ਲੋਹੇ ਦੇ ਡੰਡੇ ਨਾਲ ਉਹਨਾਂ ਉੱਤੇ ਹਕੂਮਤ ਕਰੇਗਾ ਅਤੇ ਉਹ ਪਰਮੇਸ਼ੁਰ ਸਰਬ ਸ਼ਕਤੀਮਾਨ ਦੇ ਅੱਤ ਵੱਡੇ ਕ੍ਰੋਧ ਦੀ ਮੈਂ ਦੇ ਚਵੱਚੇ ਨੂੰ ਲਤਾੜਦਾ ਹੈ। ਅਸਲ ਵਿੱਚ ਇਹ ਭਵਿੱਖਬਾਣੀ ਇਹ ਯਕੂਬ ਸੀ ਨਾ, ਹੈ ਨਾ, ਯਕੂਬ ਉਤਪੁੱਤ ਜਾਂ ਉਤਪੁੱਤੀ ਜੈਨਸਿਜ਼ ਪੈਦਾਇਸ਼ ਦੇ ਵਿੱਚ ਉਹਦਾ ਚੈਪਟਰ 49 ਦੇ ਵਿੱਚ ਸੀਗਾ, ਉੱਥੇ ਉਹਨੇ ਇੱਕ ਭਵਿੱਖਬਾਣੀ ਕੀਤੀ ਹੈ 49 ਦੀ 10 ਤੋਂ ਲੈ ਕੇ ਅਤੇ 12 ਤੱਕ। ਉਹਦੇ ਵਿੱਚ ਉਹਨੇ ਇਹ ਇਸ ਭਵਿੱਖਬਾਣੀ 'ਚ ਦੱਸਿਆ ਕਿ ਯਸੂ ਆਏਗਾ ਕਿਹਦੇ ਵਿੱਚੋਂ, ਯਹੂਦਾ ਦੇ ਕਬੀਲੇ ਵਿੱਚੋਂ। ਤਾਂ ਹੀ ਆਪਾਂ ਉਹਨੂੰ ਕਹਿੰਦੇ ਹਾਂ ਇਹ ਯਹੂਦਾ ਦੇ ਕਬੀਲੇ ਦਾ ਸ਼ੇਰ ਏ ਬਾਬਰ ਹੈ। ਇਹ ਉਦੋਂ ਆਪਣੇ ਉਹ ਕਹਿੰਦਾ 4 ਆਇਤ 'ਚ ਕਹਿੰਦਾ ਆ ਜਾਓ ਏ ਯਕੂਬ ਦੇ ਪੁੱਤਰੋ, 12 ਪੁੱਤਰ ਸਨ, ਆ ਜਾਓ ਹੁਣ ਸੁਣੋ, ਉਹ ਹੁਣ ਮਰਨ ਡਿਆ ਜਾ ਰਿਹਾ। ਉਹ ਇੱਕ ਇੱਕ ਦੇ ਲਈ ਉਹਨੇ ਕਬੀਲਿਆਂ ਦੇ ਲਈ ਇੱਕ ਇੱਕ ਕਬੀਲੇ ਹੀ ਕਹਿ ਲਓ ਟ੍ਰਾਈਬ, ਉਹਨੇ ਜਨਾਬ ਪ੍ਰੋਫਸੀ ਕੀਤੀ ਹੈ। ਇੱਥੇ 10 'ਚ ਆਉਂਦਾ ਨਾ, 10 ਤੋਂ 12, ਇਹ ਫਿਰ ਇੱਥੇ ਉਹ ਭੇਦ ਖੁੱਲਦਾ। ਵੈਸੇ ਪੜ੍ਹ ਲੈਣਾ ਚਾਹੀਦਾ ਇਹਨੂੰ, ਹੈ ਨਾ, ਜੈਨਸਿਸ ਚੈਪਟਰ ਕੀ ਦੱਸਿਆ ਸੀ 49 ਦੀ 10 ਤੋਂ 12 ਹੈਗੀ ਹੈ। ਇਹ ਵੀ ਇੱਕ ਪੂਰੀ ਹੋਣੀ ਸੀ ਨਾ ਜੀ। ਜੀ ਬੁੱਕ ਆਫ ਜੈਨਸਿਸ ਚੈਪਟਰ, ਚਲੋ 4 ਪਹਿਲੇ ਪੜ੍ਹੋ ਨਾ ਥੋੜੀ ਜੀ, 4 ਤੋਂ ਬਾਅਦ ਫਿਰ 10 ਤੇ 11। 49 ਦੀ 4, ਓਕੇ ਜੀ। ਬੁੱਕ ਆਫ ਜੈਨਸਿਸ 49 ਵਰਸ chapter 49 verse 4, turbulent as the waters you will no longer expel, for you went up. 49 is here na ji, 49 de vich tusi main keh raha san ki onu assi clear kar liye ke 49 de vich jithe oh Yakub da zikr hai ga ਉਹ ਹੈਗਾ 10ਵੀਂ ਪੜ੍ਹਨ, 10 ਤੋਂ 12 ਪੜ੍ਹਦੇ ਨੇ ਜਦ ਤੱਕ ਜੀ 49 ਦੀ 2 ਦੂਸਰੀ ਆਇਤ, ਓਕੇ ਦੂਸਰੀ, ਸੋਰੀ, ਓਕੇ ਦੂਸਰੀ ਪੜ੍ਹੋ ਤੇ ਫਿਰ 10 ਦੀ ਆਇਤ, ਓਕੇ ਜੀ। ਬੁੱਕ ਆਫ ਜੈਨੇਸਿਸ ਚੈਪਟਰ 49 ਵਰਸ 2, ਅਸੈਂਬਲ ਐਂਡ ਲਿਸਨ ਸਨਸ ਆਫ ਜੇਕਬ, ਲਿਸਨ ਟੂ ਯਰ ਫਾਦਰ ਇਜ਼ਰਾਇਲ। ਹਾਂਜੀ, ਬਸ ਠੀਕ ਹੈ, ਮਤਲਬ ਹੁਣ ਪਤਾ ਲੱਗ ਗਿਆ ਹਾਂਜੀ ਕਿ ਭਾਈ ਹੁਣ ਲੱਗਿਆ ਜੇ ਭਵਿੱਖਬਾਣੀਆਂ ਕਰਨੀ, ਫਿਰ 10 ਤੋਂ 10 ਤੇ 11 ਪੜ੍ਹ ਦਿਓ ਸਿਰਫ। Okay, ji. Chapter 49, Genesis, verse 10 and 11. Yeah. The scepter will not depart from Judah, nor the ruler's staff from between his feet, until he comes to whom it belongs, and the obedience of the nations of his. He will tether his donkey to a vine, his colt to the choicest branch. He will wash his garments in wine, his robes in the blood of grapes. ਇਹ ਕਿਹੜੀ ਪਿਆ ਦੱਸਦਾ ਸੀ, ਉਹ ਕਿਸੇ ਵੇਲੇ ਆਹ ਜਿਹੜਾ ਯਹੂਦਾ ਦੇ ਕਬੀਲੇ ਦੇ ਵਿੱਚੋਂ ਪ੍ਰਭੂ ਯਸੂ ਮਸੀਹ ਨੇ ਆਉਣਾ, ਉਹਨੇ ਕੋਈ ਹੋਜ਼ ਵਿੱਚ ਇਹ ਜਿਹੜੀਆਂ ਅੰਗੂਰ ਹੈ ਨਾ, ਅੰਗੂਰ ਜਿਹੜੇ ਇਹਨੂੰ ਤੁਸੀਂ ਕਹਿ ਲਓ ਗ੍ਰੇਪਸ, ਇਹ ਕੌਮਾਂ ਨੇ, ਉਹਨਾਂ ਨੂੰ ਲਤਾੜੇਗਾ
ਫਿਰ ਹੈਗਾ ਉਹਨਾਂ ਵਿੱਚੋਂ ਉਹ ਬਲੱਡ ਨੂੰ ਉਹਦੇ ਸ਼ੀਰੇ ਨਾਲ। ਹਾਂਜੀ, ਤੇ ਇਹ ਇੱਕ ਪ੍ਰੋਫਸੀ ਉਦੋਂ ਹੋ ਗਈ ਸੀ। ਫਿਰ ਯਸਾਇਆ ਨੇ ਵੀ ਯਾਦ ਕਰਾ ਛੱਡੀ, ਯਸਾਇਆ 63:1-3 ਦੇ ਸੋਰੀ ਭਾਜੀ ਪੜ੍ਹ ਦਿਓ। ਹਾਂਜੀ, ਉਤਪਤੀ 49:2 ਇਹ ਕਹਿੰਦੀ ਹੈਗੀ ਆ, ਯਾਕੂਬ ਦੇ ਪੁੱਤਰੋ ਇਕੱਠੇ ਹੋ ਜਾਓ ਸੁਣੋ ਅਤੇ ਆਪਣੇ ਪਿਤਾ ਇਜ਼ਰਾਇਲ ਦੀ ਸੁਣੋ। ਤੇ 10:11 ਇਹ ਕਹਿੰਦਾ ਹੈਗਾ, ਯਹੂਦਾ ਦੇ ਰਾਜ ਡੰਡਾ ਚੱਲਿਆ ਨਾ ਜਾਵੇਗਾ, ਚੱਲਿਆ ਨਾ ਜਾਵੇਗਾ, ਨਾ ਉਸਦੇ ਪੈਰਾਂ ਵਿੱਚੋਂ ਹਾਕਮ ਦਾ ਸੋਟਾ, ਜਦ ਤੀਕ ਸ਼ਾਂਤੀਦਾਤਾ ਨਾ ਆਵੇ ਅਤੇ ਲੋਕਾਂ ਦੀ ਆਗਿਆਕਾਰੀ ਉਸ ਦੀ ਹੋਵੇਗੀ। ਉਹ ਆਪਣਾ ਲੋਖਾ ਦਾਖ ਅਤੇ ਬੇਲ ਨਾਲ ਆਪਣੀ ਖੇਤੀ ਦਾ ਬੱਚਾ ਦਾਖ ਅਤੇ ਉਦਮ ਬੂਟੇ ਨਾਲ ਬੰਨੇਗਾ ਅਤੇ ਉਸਦੇ ਵਸਤੂ ਮੱਧ ਵਿੱਚ ਅਤੇ ਆਪਣਾ ਲੀੜਾ ਅੰਗੂਰਾਂ ਦੇ ਲਹੂ ਵਿੱਚ ਧੋਤਾ ਹੈ। ਆਮੇਨ। ਦੇਖੋ ਜੀ, ਇਹ ਇਹ ਅਖੀਰ ਦੇ ਵਿੱਚ ਜਿਹੜੀ ਆਪਾਂ ਤਿਆਰੀ ਕਰਦੇ ਹਾਂ ਜਦੋਂ ਆਊਗਾ, ਤੇ ਇਹ ਉਹ ਕੰਮ ਕਿੱਥੇ ਭਰੋਸੀ ਹੋਈ ਹੈ। ਤੇ ਯਸਾਇਆ 63:3 ਵੀ ਪੜ੍ਹ ਦਿਓ, ਉਹ ਫਿਰ ਵਿੱਚ ਵਿੱਚ ਰੱਬ ਯਾਦ ਕਰਾਉਂਦਾ ਰਹਿੰਦਾ ਨਾ ਕਿ ਭਾਈ ਇਹ ਕੰਮ ਹੋਣਾ ਜੇ, ਹੈ ਨਾ। Who is this coming from Edom? From Bozara with his garments stained crimson. Who is this robed in splendor, striding forward in the greatness of his strength? It is I speaking in righteousness, mighty to save. Why are your garments red like those of one treading the winepress? I have trodden the winepress alone. From the nations no one was with me. I trampled them in my anger and trod them down in my wrath. Their blood spattered my garments and I stained all my clothes. Ah, oh, theek hai ji, thodi light ho jaye please. Light? Haan ji, haan ji, woh band ho gaya. Haan ji ji, bhai to same. Haan ji, ਜਸਾਜਾ 63:1-3 ਦਾ 1-3 ਇਹ ਕਹਿੰਦਾ ਹੈਗਾ, ਇਹ ਕੌਣ ਹੈ ਜੋ ਅਦੋਮ ਤੋਂ ਅਤੇ ਲਾਲ ਬਸਤਰ ਪਾ ਕੇ ਬਾਸਵਾਨ ਤੋਂ ਲਗਾ ਆਉਂਦਾ ਹੈ ਅਤੇ ਆਪਣੇ ਲਿਬਾਸ ਵਿੱਚ ਸ਼ਾਨਦਾਰ ਹੈ ਅਤੇ ਆਪਣੇ ਬਲ ਦੇ ਵਾਧੇ ਵਿੱਚ ਉਲਾਂਘਾਂ ਭਰਦਾ ਹੈ? ਮੈਂ ਹਾਂ ਜੋ ਧਰਮ ਨਾਲ ਬੋਲਦਾ, ਜੋ ਬਚਾਉਣ ਲਈ ਸਮਰਥੀ ਹਾਂ। ਤੇਰਾ ਲਿਬਾਸ ਕਿਉਂ ਲਾਲ ਹੈ ਅਤੇ ਤੇਰਾ ਬਸਤਰ ਚਬੱਚੇ ਵਿੱਚ ਦਾਖ ਲਤਾੜਨ ਵਾਲੇ ਜਿਹਾ ਹੈ? ਮੈਂ ਇਕੱਲੇ ਦਾਖ ਦੇ ਚਬੱਚੇ ਵਿੱਚ ਲਤਾੜਿਆ ਅਤੇ ਲੋਕਾਂ ਵਿੱਚੋਂ ਮੇਰੇ ਨਾਲ ਕੋਈ ਨਹੀਂ ਸੀ। ਹਾਂ, ਮੈਂ ਆਪਣੇ ਕ੍ਰੋਧ ਨਾਲ ਉਹਨਾਂ ਨੂੰ ਲਤਾੜਿਆ ਅਤੇ ਆਪਣੇ ਗੁੱਸੇ ਵਿੱਚੋਂ ਉਹਨਾਂ ਨੂੰ ਮਿਧਿਆ। ਮੇਰੇ ਬਸਤਰ ਉੱਤੇ ਉਹਨਾਂ ਦਾ ਲਹੂ ਛਿੜਕਿਆ ਗਿਆ ਅਤੇ ਮੈਂ ਆਪਣੇ ਸਾਰੇ ਲਿਬਾਸ ਨੂੰ ਲਬੇੜਿਆ। ਆਮੇਨ, ਆਮੇਨ। ਹੈ ਜੀ, ਇਹ ਕੌਣ ਹੈ ਜਿਹਦੇ ਜਿਹੜਾ ਬਸਤਰ ਹੈ ਇਹ ਖੂਨ ਨਾਲ ਭਰਿਆ ਗਿਆ ਹੈ? ਦੇਖੋ ਹੈ ਜੀ, ਸੋ ਇਹ ਜਿਵੇਂ ਆਪਾਂ ਪ੍ਰਕਾਸ਼ ਦੀ ਪੋਥੀ 19:13 'ਚ ਨਹੀਂ ਪੜ੍ਹ ਬੈਠੇ, ਇਹ ਉਹਦੀ ਭਵਿੱਖਬਾਣੀਆਂ ਨੇ। ਅਤੇ ਇੱਥੇ ਹੁਣ ਜਿੰਝ ਆਪਾਂ ਜ਼ਿਕਰ ਕਰ ਰਹੇ ਹਾਂ ਕਿ ਪ੍ਰਭੂ ਯਸੂ ਮਸੀਹ ਉਹਦੀ ਦੁਲਨ ਅਤੇ ਉਹਦੇ ਫਰਿਸ਼ਤੇ ਜਿਹੜੇ ਨੇ ਇਹ ਹੁਣ ਸੈਕਿੰਡ ਕਮਿੰਗ ਉੱਤੇ ਲੈਂਡ ਕਰ, ਠੀਕ ਹੈ। ਅਤੇ ਆਇਤ 16 ਦੇ ਵਿੱਚ ਜਿਹੜੀ ਹੈ ਉਹਦਾ ਹੁਣ ਫਿਰ ਇੱਕ ਨਾਂ ਸਾਹਮਣੇ ਆ ਰਿਹਾ, ਇਹ ਬੜੀ ਡਿਟੇਲ 'ਚ ਵੇਖਾਂਗੇ ਕਿ ਇਹ ਜਗ੍ਹਾ ਜਗ੍ਹਾ ਕੁਝ ਕਈਆਂ 'ਚ ਨਾਂ ਉਹਨੂੰ ਵੀ ਪਤਾ ਹੈ, ਕਈਆਂ 'ਚ ਇੱਕ ਇਹ ਨਾਂ ਵੇ ਉਹ ਨਾਂ ਵੇ। ਅਤੇ ਇਹ ਫਿਰ ਹੁਣ ਜਦੋਂ ਇਹਦੀ ਵਾਰੀ ਆਏਗੀ ਡਿਟੇਲ 'ਚ ਰੱਬ ਨੇ ਚਾਇਆ ਤੇ ਦੇਖਾਂਗੇ। ਸੋ 16 ਆਇਤ ਦੇ ਵਿੱਚ ਵੇਖੋ ਕੀ ਕਹਿ ਰਿਹਾ ਕਿ ਇੱਕ ਨਾਂ ਹੋਰ ਉਹਦੀ ਥਾਈ ਯਾਨੀ ਐਰਾਨ ਉੱਤੇ ਲਿਖਿਆ ਦਾ, ਹੈ ਨਾ। ਹਾਂਜੀ,
Book of Revelation, chapter 19, verse 16. On his robe and on his thigh, he has this name written, King of Kings and Lord of Lords. Amen. Amen. हाँ जी, प्रकाश की पोथी 19 का 16 ये कहता हैगा, ओदे वस्त्र उत्ते और ओदे पट उत्ते लिखा होया है, राजियां दा राजा अते प्रभुआं दा प्रभु। आमीन। इसलिए थोड़ा जिहा असीं इहनूं बाद च वर्स टू वर्स करांगे, लेकिन इसलिए कि ताकि सानूं पता लग जाए असीं प्रभु यीशु दे मुतलक ही वेख रहे हां भविखवाणियां। ते 17 ते 18 दे विच ना इत्थे इक खुली दावत दिती जा रही है, हवा दे परिंदे नहीं ने पंछी है जी, उन्होंने कहंदे ने यार गल सुनो हुण आ जाओ, कुछ काम करन लगे हां। ते ओ बादशाहां दा, फौजी सरदारां दा, छोटे वड्डे जेड़े भी ने उन्हां दा हुण आण के ते गोश्त खा लेना है जी, आ जाओ दावत दिती जा रही है। से ए चाहे गुलाम ने आजाद ने कोई भी इस दे विच जेड़े के इसराइल कौम के खिलाफ लड़न दे लई आणगे, जिस तरह आपां हर मजदून दे विच असी डिफरेंट देखांगे किस तरह कौमां उत्थे जांदियां ने। हर मजदून का मतलब है मजदून, ओ ओ ओ ओ अबरानी दे विच सीगा, हाँ जी, कि वो जगह है जिथे फौजां लड़न लई इकट्ठियां होंदियां सन, ते हुण भी होणगियां। ते इह इत्थे 17-18 च जरा पढ़ दिओ, ते ए हुण उन्हां कहा जा रहा आ जाओ तुहाडे लई हुण दावत तैयार हो गई है, है ना। Book of Revelation, chapter 19, verse 17 and 18. And I saw an angel standing in the sun, who cried in a loud voice to all the birds flying in mid-air, Come gather together for the great supper of God, so that you may eat the flesh of kings, generals, and mighty men, of horses and their riders, and the flesh of all people, free and slave, small and great. Amen. Prakash di pothi 19 di 17 te 18 ye kehndi hai, main ik doot nu suraj vich khlota vekhya, ate usne unna sabna panchiyan nu jehde akash vich udde san vaddi awaz naal haak maar ke aakhya, aao chalo अते परमेश्वर दी बड़ी दौंत लई इकट्ठे होवो, पई तुसी राजियां दा मास, फौज दे सरदारां दा मास, महाबलियां दा मास, घोड़ियां नाले उन्हां दे सवारां दा मास, की आजादां अते गुलामां, की छोटियां की बड़ियां सभनां दा मास छको। हाँ जी, तो जिंज आपां वेख्या कि कलीसिया ते प्रभु यीशु मसीह कलीसिया ते फरिश्ते लैंड कर चुके ने, ते हुण उन्हां दा काम शुरू हो गया। सो जिहड़ी 19 तो 21 दे विच वेखो कि उत्थे ना इह जिहड़ा उह हैगा जंतु, जिहड़ा बीस्ट हैगा, ते उहदे नाल उह जिहड़े होर मुल्कां दीआं जिहड़ीआं फौजां ने उन्हां नूं यूहन्ना कह रहा मैं वेख्या कि उन्हां तैयार कीता दा, ते हुण जिहड़ा उस घोड़े उत्ते चिट्टे घोड़े उत्ते किहड़ा प्रभु यीशु मसीह, ते उहदी फौजां नहीं ने, उहदी इक्को ही फौज है, है ना, उहनां दीआं फौजां, इहदी फौज जिहड़ी है उह जंग करन दे लई हुण कट्ठिआं उहनां ने वेख्या है। ते अगे वेखो फिर किस तरां इत्थे इक काम हुंदा है, जिंज आपां वेख्या सी कि डैवल दी डल्टी गंदी नापाक इक ट्रिनिटी हैगी है, जिहदे विच अगां बीस सी फॉल्स प्रॉफिट सीगा, है ना, जिहड़ा कि एंटी क्राइस्ट ते डैवल इत्थे ना हुण इहनां दा कुछ ए फिर जदों आंदे ने आण के ते इहनां नूं कम कर दित्ता इहनां दा, ते उहनां नूं ते फड़ लिया, किहनूं उहनूं फड़ लिया एंटी क्राइस्ट जिहड़ा सीगा ते ओह बीस जिहड़े सन उहनां नूं फड़ के उहनां नूं ते नालो नाल ही सुट दित्ता ना अग दी झील विच। इह पढ़िया जावे, हाँ जी Book of Revelation, chapter 19, verse 19. Then I saw the 19 to 21.
Then I saw the beast and kings of the earth and their armies gathered together to make war against the rider on the horse and his army. But the beast was captured, and with him the false prophet, who had performed the miracles, signs on his behalf. With these signs he had deluded those who had received the mark of the beast and worshipped his image. The two of them were thrown alive in the fiery lake of burning sulfur. The rest of them were killed with the sword that came out of the mouth of the rider on the horse, and all the birds gorged themselves in their flesh. On their flesh. ਹਾਂ ਜੀ ਪ੍ਰਕਾਸ਼ ਦੀ ਪੋਥੀ 19 ਦਾ 19 ਤੋਂ 21 ਇਹ ਕਹਿੰਦਾ ਹੈਗਾ ਫਿਰ ਮੈਂ ਵੇਖਿਆ ਭਈ ਇੱਕ ਦਰਿੰਦਾ ਅਤੇ ਧਰਤੀ ਦੇ ਰਾਜੇ ਅਤੇ ਉਹਨਾਂ ਦੀਆਂ ਫੌਜਾਂ ਇਕੱਠੀਆਂ ਹੋਈਆਂ ਭਈ ਉਸ ਨਾਲ ਜਿਹੜਾ ਘੋੜੇ ਉੱਤੇ ਸਵਾਰ ਸੀ ਅਤੇ ਉਹਦੀ ਫੌਜ ਨਾਲ ਯੁੱਧ ਕਰਨ ਅਤੇ ਉਹ ਦਰਿੰਦਾ ਫੜਿਆ ਗਿਆ ਅਤੇ ਉਹਦੇ ਨਾਲ ਉਹ ਝੂਠਾ ਨਬੀ ਵੀ ਜਿਹਨੇ ਉਹਦੇ ਸਾਹਮਣੇ ਇਹ ਨਿਸ਼ਾਨੀਆਂ ਵਿਖਾਈਆਂ ਜਿਨ੍ਹਾਂ ਨਾਲ ਉਸਨੇ ਉਹਨਾਂ ਨੂੰ ਭਰਮਾ ਛੱਡਿਆ ਸੀ ਉਸ ਜਿਨ੍ਹਾਂ ਉਸ ਦਰਿੰਦੇ ਨਾਲ ਦਾਗ ਲਵਾਇਆ ਸੀ ਅਤੇ ਉਹਨਾਂ ਨੂੰ ਜਿਹੜੇ ਉਹਦੀ ਮੂਰਤੀ ਪੂਜਾ ਕਰਦੇ ਸਨ ਉਹ ਦੋਵੇਂ ਉਸ ਅੱਗ ਦੀ ਝੀਲ ਵਿੱਚ ਜਿਹੜੀ ਗੰਧਕ ਨਾਲ ਬਲਦੀ ਹੈ ਜਿਉਂਦੇ ਜੀ ਸੁੱਟੇ ਗਏ ਅਤੇ ਹੋਰ ਸਭ ਉਸ ਘੋੜੇ ਦੇ ਸਵਾਰ ਦੀ ਤਲਵਾਰ ਨਾਲ ਜੋ ਉਹਦੇ ਮੂੰਹ ਵਿੱਚੋਂ ਨਿਕਲਦੀ ਸੀ ਵੱਢੇ ਗਏ ਅਤੇ ਸਾਰੇ ਪੰਛੀ ਉਹਨਾਂ ਦਾ ਮਾਸ ਉਹਨਾਂ ਦੇ ਮਾਸ ਨਾਲ ਰੱਜ ਗਏ। ਹਾਂਜੀ ਲਓ ਜੀ ਇਹ ਸੀ ਅਸੀਂ ਥੋੜ੍ਹਾ ਜਿਹਾ ਵੇਖਿਆ ਕਿ ਚਿੱਟੇ ਘੋੜੇ ਉੱਤੇ ਪ੍ਰਭੂ ਯਸੂ ਮਸੀਹ ਜਿਹੜਾ ਸਵਾਰ ਹੈ ਉਹਦੇ ਮੁਤਲਕ ਅਸਾਂ ਵੇਖ ਲਿਆ ਅਤੇ ਹੁਣ ਥੋੜ੍ਹਾ ਜਿਹਾ ਗਾਂ ਵੇਖਦੇ ਹਾਂ ਅਗਲਾ ਟਾਪਿਕ ਕੀ ਹੈ। ਓਕੇ ਜੀ ਜੋ ਵੀ ਅਸੀਂ ਪੜ੍ਹਿਆ ਸੁਣਿਆ ਸਿੱਖਿਆ ਉਹ ਸਾਰਾ ਕੁਛ ਯਿਸੂ ਮਸੀਹ ਦੇ ਪਵਿੱਤਰ ਲਹੂ ਦੇ ਨਾਲ ਢੱਕਦੇ ਹਾਂ ਸੀਲ ਕਰਦੇ ਹਾਂ ਤਾਂ ਕਿ ਦੁਸ਼ਮਣ ਚੁਰਾ ਨਾ ਸਕੇ। ਆਮੇਨ।